रुड़का कलां विखे बैंक चो पैसे लेके आ रही बुजुर्ग औरत कोलो 10,000 रुपए लुट करन वाले लुटेरियां दी सीसीटीवी वीडियो हुन सामने आ चुकी है। दस दईए कि थाणा गुराया अधीन पैंदे पिंड रुड़का कलां ते आसपास दे पिंडां विच चोरी अते लुट खो दियां वारदातां लगातार वापर रहियां ने, जिस कारण इलाके विच डर अते सहम दा माहौल बणिया होया है। हालात अजिहे हन कि लोग अपने घरां गली मुहल्लिया विच भी असुरक्षित महसूस कर रहे ने। रुड़का कलां दे पत्ती बुला की मुहल्ला सरां दी निवासी बुजुर्ग औरत मिंदो पत्नी रौनकी राम उम्र करीब 70 साल तो पिंड दे विचकार लुटेरे 10,000 रुपए की नकदी खो के फरार हो गए सन। मिंदो ए पैसे बैंक तो कटवा के वापस अपने घर लेके जा रहे सन। इस घटना की सीसीटीवी फुटेज भी सामने आई है, जिस विच देखा जा सकता है कि काला मैर जी दे स्थान कोल दो स्कूटी सवार नौजवान बुजुर्ग औरत दे कोलों दी गुजरे। एक नौजवान पैदल ही उन्होंने पिछे आया ते उन्होंने कोलों रुपए वाला लिफाफा खो के फरार हो गया, जिस विच उन्हां दी बैंक वाली कॉपी भी सी। उन्होंने इस बारे पुलिस नूं सूचित कर दिता। नौजवानों के चेहरे साफ दिखाई दे रहे हैं। पिंड वासियों के दसन मुताबिक वारदात तो पहला ये नौजवान बाजार विच भी फिरते रहे और इन्हां दे नाल एक बुलेट मोटरसाइकिल भी सी। पिंड दे बिल्कुल विचकार वापरी इस लुट खो की घटना के कारण पिंड वासियों विच काफ़ी रोस पाया जा रहा है। साबका सरपंच गुरविंदर सिंह अते लेख राम लवली साबका पंच ने कहा कि साढ़े पिंड विच हालात बहुत खराब हैं। लुट्टा खोहां के कारण लोगों का घरों विचों निकलना मुहाल होया पिया है। पिंड दीआं गलियां विच बच्चे बच्चियां अते बुजुर्ग औरतां असुरक्षित महसूस कर रहे ने। ਤੁਹਾਡਾ ਜੀ ਬਿੰਨਾ ਵੀ ਨਹੀਂ ਤੋ ਕੀ ਗੱਲ ਕੀ ਹੋਈ ਸੀਗੀ ਜੀ? ਗੱਲ ਕੋਈ ਨਹੀਂ ਹੋਈ, ਮਗਰ ਕੀ ਆਏ ਆ। ਹਾਂਜੀ, ਤੇ ਮੇਰੇ ਤੋਂ ਲਫਾਫਾ ਖੋ ਕੇ ਤਾਂ ਸਕੂਟਰੀ ਤੇ ਬਹਿ ਗਏ। ਤੁਸੀਂ ਬੈਂਕ ਤੋਂ ਆ ਰਹੇ ਸੀਗੇ? ਹਾਂ, ਮੈਂ ਬੈਂਕ ਚੋਂ ਆਈ ਸੀ। ਕਿੰਨੇ ਪੈਸੇ ਕਢਾ ਕੇ ਲਿਆ ਸੀ? 10,000। 10,000 ਹੈ? ਹਾਂਜੀ। ਤੇ ਕਿੰਨੇ ਸੀਗੇ ਮੁੰਡੇ ਜਿਹੜੇ ਤੁਹਾਡੇ ਪੈਸੇ ਖੋ ਕੇ ਲੈ ਗਏ? ਮੁੰਡੇ ਦੋ ਜਣੇ ਸੀ। ਕਾ ਤੇ ਸਕੂਟਰੀ ਤੇ ਸੀ ਮੋਟਰਸਾਈਕਲ ਤੇ? ਇੱਕ ਸਕੂਟਰੀ ਵੀ ਤੇ ਸੀਗਾ, ਉਹਨੇ ਸਟਾਰਟ ਕਰ ਲਈ ਮੋੜ ਕੇ ਤੇ ਇਹਨ ਪੈਸੇ ਖੋ ਕੇ ਦਬ ਦਬ ਉੱਤੇ ਬਹਿ ਗਿਆ ਤੇ ਮੈਂ ਰੌਲੀ ਪਾਉਂਦੀ ਰਹਿ ਕੇ ਉੱਥੇ ਕੋਈ ਹੈ ਨਾ ਸੀ। ਮੋਟਰਸਾਈਕਲ ਤੇ ਸਕੂਟਰੀ ਤੇ? ਸਕੂਟਰੀ ਤੇ ਸੀ। ਸਕੂਟਰੀ ਤੁਸੀਂ ਪਛਾਣ ਸਕਦੇ ਬੰਦੇ ਪਿੰਡ ਦੇ ਸੀ? ਮੁੰਡੇ ਦਾ ਮੂੰਹ ਤਾਂ ਦੇਖਿਆ ਹੀ ਨਹੀਂ ਮੈਂ। ਅੱਛਾ ਜੀ, ਝੱਗੇ ਦੀ ਪਛਾਣ ਆ। ਠੀਕ ਆ, ਕੀ ਮੰਗ ਕੀ ਕਰਦੇ ਤੁਸੀਂ ਹੁਣ? ਹੈ ਕੀ ਮੰਗ ਕੀ ਕਰਦੇ ਆ? ਹਾਂਜੀ ਰਸਾ ਜੀ, ਅੱਜ ਪਿੰਡ ਰੁੜਕਾ ਕਲਾਂ ਵਿਖੇ ਥਾਣਾ ਰਹੇ ਹਾਂ। ਤਕਰੀਬਨ 12:30 ਵਜੇ ਦੇ ਨਜ਼ਦੀਕ ਸਾਡੀ ਚਾਚੀ ਮਹਿੰਦਰ ਕੌਰ ਮਿੰਦੋ ਵਾਈਫ ਆਫ ਰੌਣਕੀ ਰਾਮ ਬੈਂਕ ਤੋਂ ਪੈਸੇ ਕਢਾ ਕੇ ਲੈ ਕੇ ਆਏ ਸੀ, ਜੋ ਕਿ ਤਕਰੀਬਨ 10,000 ਸੀਗੇ। ਰਸਤੇ ਦੇ ਵਿੱਚ ਕਾਲਾ ਮਹਿਲ ਦੇ ਨਜ਼ਦੀਕ ਆ ਕੇ 4-5 ਮੁੰਡੇ ਜਿਹੜੇ ਉਹਦੇ ਬੈਕ ਸਾਈਡ 'ਤੇ ਆ ਰਹੇ ਸੀ, ਬੁਲਟ ਮੋਟਰਸਾਈਕਲ ਪਲਟੀਨਾ ਅਤੇ ਇੱਕ ਜੁਪੀਟਰ ਵਾਈਟ ਰੰਗ ਦੀ ਸਕੂਟਰੀ 'ਤੇ ਆ ਕੇ ਉਹਨਾਂ ਨੇ ਮਗਰੋਂ ਆ ਕੇ ਲਿਫਾਫਾ ਜਿਹੜਾ ਜਿਹਦੇ ਵਿੱਚ ਪੈਸੇ ਸੀ ਅਤੇ ਬੈਂਕ ਦੀ ਪਾਸਬੁੱਕ ਖੋਹ ਕੇ ਲੈ ਗਏ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਕੈਮਰਿਆਂ ਦੇ ਵਿੱਚ ਉਹਨਾਂ ਦੀਆਂ ਆ ਗਈਆਂ ਤਸਵੀਰਾਂ ਅਤੇ ਉਹਨਾਂ ਨੂੰ ਟਰੇਸ ਕਰਕੇ ਜਲਦੀ ਤੋਂ ਜਲਦੀ ਇਹ ਸਾਡੀ ਚਾਚੀ ਮਹਿੰਦਰ ਕੌਰ ਨੂੰ ਪੈਸੇ ਜਿਹੜੇ ਵਾਪਸ ਦਵਾਏ ਜਾਣ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਲੁੱਟ ਖੋਹ ਦੀਆਂ ਵਾਰਦਾਤਾਂ ਡਾਕਟਰ ਸਾਹਿਬ ਆਪਣੇ ਪਹਿਲਾਂ ਤਾਂ ਪਿੰਡ ਦੇ ਬਾਹਰ ਬਾਹਰ ਹੁੰਦੀਆਂ ਸੀ, ਪਰ ਹੁਣ ਤਾਂ ਪਿੰਡ ਦੇ ਵਿੱਚ ਐਨ ਗੱਭੇ ਆ ਕੇ ਹੋਣ ਲੱਗ ਪਏ, ਇਹਨੂੰ ਕਿੱਦਾਂ ਦੇਖਦੇ ਹਾਂ ਆਪਾਂ? ਇਹ ਜੀ ਸਾਡੀ ਬਦਕਿਸਮਤੀ ਆ ਜਿਹੜੀ, ਇਹ ਹੁਣ ਅੱਗੇ ਤਾਂ ਬਾਹਰੋਂ ਬਾਹਰੋਂ ਲੁੱਟ ਖੋਹ ਕਰਕੇ ਜਾਂਦੇ ਸੀ, ਹੁਣ ਪਿੰਡ ਦੇ ਵਿੱਚ ਆ ਕੇ ਵੀ ਉਹਨਾਂ ਦੇ ਇੰਨੇ ਦਲੇਰ ਬਣ ਗਏ ਆ ਲੁਟੇਰੇ ਜਿਹੜੇ ਆ। ਖਾਸ ਤੌਰ 'ਤੇ ਨਸ਼ੇੜੀ ਜਿਹੜੇ ਬੰਦੇ ਆ ਇਹ ਉਹੀ ਕੰਮ ਕਰਦੇ ਆ, ਨਸ਼ੇ ਦੇ ਲਈ ਲੁੱਟ ਖੋਹ ਕਰਦੇ ਆ ਅਤੇ ਇੱਥੇ ਜਿੱਥੇ ਇਹਨਾਂ ਨੂੰ ਲੁੱਟਾਂ ਖੋਹਣ 'ਤੇ ਕਾਬੂ ਪਾਇਆ ਜਾਵੇ ਉੱਥੇ ਨਾਲ ਹੀ ਨਸ਼ਾ ਵੇਚਣ ਵਾਲੇ ਅਤੇ ਨਸ਼ਾ ਪੀਣ ਵਾਲਿਆਂ ਨੂੰ ਫੜ ਕੇ ਸੈਂਟਰਾਂ ਵਿੱਚ ਭੇਜਿਆ ਜਾਵੇ ਅਤੇ ਜਿਹੜੇ ਵੇਚਦੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ।